हेलो हेलो हेलो। हाँ जी, सत श्री अकाल जी सारिआं नूं, स्वागत है जी सारिआं नूं नवीं वीडियो दे विच। ते अज दा व्लॉग आ जिहड़ा उह अपणे होम टूर दा होण जा रिहा, क्योंकि कुछ कबीर भरावां ने कहा सीगा वी होम टूर करो, है ना, होम दिखाओ आपदा घर किवें दा गा, किवें कुछ आ। तां अज तुहानूं सारा कुछ एक्सप्लेन करांगे। मेरे पिछे देख रहे हो 100 लिखा, तो यह साडा घर आ जिथे असीं इस टाइम करंटली रह रहे हैं। तो इहदा तुहानूं आउटर व्यू दिखा देना, बाहर का व्यू किवें हैगा जी। साडे घर दे जमा सामने का व्यू, दो टैसला खड़ियां सामने, घर वाले तकड़े बंदे लगते आ। आ हैगा जी लैफ्ट साइड का व्यू, आ हैगा राइट साइड। अज 4:30 का टाइम आ, तो शाम जी हो चुकी है बस, तो अधे घंटे में पूरा नेरा हो जाए, इतने को भी दिन छिप जाता गा। तो आ साडा घर आ जिहदे लिखा 100, तो आ लैफ्ट वाला सिस्टम भी साडा गा, तो इन्ना इन्ना घर साडा। आ गराज भी विच साडे घर दे आ जांदा, इह गराज आ इहदे विच गड्डी खड़ जांदी हैगी। तो आ गारबेज बिन आ इहदे विच, आ जिहड़ा हरा गारबेज बिन आ इहदे विच सुट्टणा हुंदा सब्जियां छिलके वगैरह, तो जिहड़ा ओह आ उह च लिफाफे प्लास्टिक होर चीज़ां। तो आ जाओ आपां तुहानूं लै के चलदे हां घर दे अंदर। तो आप एंटर हो चुके हैं घर के अंदर। आ शूज़ कंपार्टमेंट आ, इतने शूज़ रखे जाते हैं, आ गिले शूज़ वास्ते जो स्नो गिले हो जाते हैं। एक टेबल इतने पिया, दो चार्जर आ, उस तो अगे इधर एक बाथरूम आ, आ गराज का गेट इधर, आ बाथरूम आ। मिरर सेल्फी वास्ते वधिया। एक क्लोजेट आ जाता, क्लोजेट इस चीज़ को कहते जिन्हों, इस तरह ना खोल लिया शीशे का होंगे। ये आ दो लिक्विड पे आ कपड़े वॉश करने वास्ते, तो माड़े मोटे टैची टूची पैंटा होर सिस्टम पे कर देने आप बंद। तो आ नीचे बेसमेंट के होर लोग रेंदे, बेसमेंट का दरवाजा, इतने लॉन्ड्री आ गई अपनी जिन्हों के वॉशिंग मशीन इतने पईया होंगे। तो आप जा रहे हैं दिखाने लॉन्ड्री भी, तो यह सैमसंग की वॉशिंग मशीन आ, वो सुकाने वाली आ, 24 मिनट पे आ, किसी ने कपड़े पाए हुए आ सुकण दे विच कपड़े। हुण आपां वापस चलते हैं उपर। ये सिर्फ सानू एतवार का दिन मिलता कपड़े धोण वास्ते, तो सिर्फ एतवार को कपड़े धो सकते होंने असीं, उस दे लॉन्ड्री खोली आ। आ किचन आ, सामने माइक्रोवेव आ, आ बारबीक्यू वगैरह पता नहीं की आ, आ चुल्हे आ, ये दो यूज करते हैं असं ज़्यादा, वो छोटे व्डे आ, पता नहीं की चीज़ कल ही जंत्र लिया कोई, मैंने यदा पता भी नहीं। वो सब्जियां कट्टन वाला, इन्हों में साडा पिया समान ग्रोसरी जिन्हों कहते हैं। आ देखो छोलिया छूलिया दियाँ दालां दूलां, तो होर सिस्टम पिया गा, वो लेज पे आ, कॉफिया कूफिया, तो माड़ा मोटा होर समाना पिया। इधर साडा परांत पई आ, चकला बेलना पिया, चीनी पई आ, इधर भी होर समाना पिया गा। तो इस तरह नाल आ दो तवे पए आ, तो ये है जी पूरा किचन का सिस्टम। इतने भी नहीं यार, आ जिवें इहनूं आपां इह कढ के जे इहनूं धोना भी आ तां इस तरह नाल धो सकदे आ, इह सिस्टम वधिया गा। तो लिक्विड आ लिक्विड फ्लोर वगैरह क्लीन करने वास्ते, जिवें यह चीज़ आनू, तो आह भांडे वास्ते आ स्क्रब आ। तो आप उपर भी घर आ साडा, उपर ही आ मेन रूम, आ स्पीकर आ, आ चेयर, एक टेबल, ये सानू टेबल मिलिया घर के, चेयर अभी खुद लिया, स्पीकर खुद लिया, घर मतलब आपां बिल्कुल साफ मिलता हूँ, एक्सैसरी आपां खुद लियानी पैंदी हैगी। आ दो गारबेज बिन, एक ऑरगेनिक वाला जिहदे सब्जियां छिलके वगैरह आउंदे हैगे, दूजा दूजा का। तो आ मॉप आ, मॉप पीता जांदा इहदे नाल, ते आ झाड़ू आ, ठीक है। तुहानूं होर घेंट व्यू दिखाउणे आ, इक इहनूं इस तरह खोल के, ये भी एक क्लोजिट ही हुंदा गा, मैं तुहानूं इह च करके दिखाउणा 5x दे विच, 0.5x दे विच। तां जिहड़ा आ तुसीं छोटा जिहा घर देख रहे हो, ये हुंदा कुत्ते वास्ते, जिहड़े घर दे ओनर कुत्ता रखते रहे होने पहला। तो
ਆ ਪਤਾ ਨਹੀਂ ਕੀ ਪਈਆਂ ਹੈਗਾ ਲੋਹੇ ਜੇ ਦੀਆਂ, ਇਹ ਉਹਨਾਂ ਨੂੰ ਹੀ ਪਤਾ ਹੋਊ ਜਿਹਨਾਂ ਦਾ ਹੈ ਨਾ ਡਿਸ਼ ਲੱਗੀ ਹੋਈ ਆ। ਅਤੇ ਆਹ ਦੇਖੋ ਇਹ ਘਰ ਦਾ ਬੈਕ ਸਾਈਡ ਆ, ਬੈਕ ਸਾਈਡ ਦਾ ਵਿਊ ਇਸ ਤਰ੍ਹਾਂ, ਨਾਲ ਹੀ ਇਹਦੇ ਹਾਈਵੇ ਲੰਘਦਾ, ਜਿਹੜੀ ਤੁਸੀਂ ਕੰਧ ਦੇਖ ਰਹੇ ਹੋ ਲੱਕੜ ਦੀ ਇਹਦੇ ਅਗਲੇ ਪਾਸੇ ਹਾਈਵੇ ਆ। ਸ਼ਾਇਦ ਤੁਹਾਨੂੰ ਗੱਡੀਆਂ ਦੀਆਂ ਆਵਾਜ਼ਾਂ ਵੀ ਸੁਣ ਰਹੀਆਂ ਹੁਣ, ਆ ਇੱਕ ਦਰਖਤ ਲੱਗਿਆ ਹੋਇਆ। ਅਤੇ ਬਾਕੀ ਬੈਕ ਸਾਈਡ ਦਾ ਵਿਊ ਵਧੀਆ ਜੇ ਕਿਸੇ ਨੇ ਐਕਸਰਸਾਈਜ਼ ਵਗੈਰਾ ਕਰਨੀ ਹੈ, ਕਿਉਂਕਿ ਇੱਥੇ ਘਾਹ ਲੱਗਿਆ ਹੋਇਆ ਗਾ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਇੱਥੋਂ ਦੀ ਪਾਣੀ ਨਿਕਲ ਜਾਂਦਾ, ਉਹ ਡਰੇਨ ਆ, ਤੁਹਾਨੂੰ ਦਿਖਾ ਦਿੰਦੇ ਅੱਗੇ ਚੱਲ ਕੇ। ਇੱਥੇ ਵੀ ਆ ਵੇਖੋ ਸਨੋਹ ਪਈ ਹੋਈ ਆ, ਆਹ ਡਰੇਨ ਆ, ਇਹਦੇ ਵਿੱਚ ਪਾਣੀ ਨਿਕਲ ਜਾਂਦਾ। ਅਤੇ ਆਹ ਵੀ ਮਾੜਾ ਜਿਹਾ ਥਾਂ ਆ, ਪਤਾ ਨਹੀਂ ਕਾਹਦੇ ਵਾਸਤੇ ਬਣਿਆ ਪਿਆ। ਇੱਥੇ ਮਾੜੀ ਮੋਟੀ ਆਪਾਂ ਜੇ ਕੁਛ ਲਾਉਣਾ ਤਾਂ ਉਹ ਲਾ ਵੀ ਸਕਦੇ ਹਾਂ, ਐਕਸਰਸਾਈਜ਼ ਕਰ ਸਕਦੇ ਹਾਂ। ਬਾਕੀ ਹੋਰ ਵੀ ਤੁਹਾਨੂੰ ਵਲੋਗ ਵਲੂਗ ਇੱਥੇ ਬਹਿ ਕੇ ਬਣਾ ਕੇ ਦਿਖਾ ਦਿਆ ਕਰਾਂਗੇ। ਅਤੇ ਇਹਦੇ ਵਿੱਚ ਤੁਹਾਨੂੰ ਦਿਖਾਉਣੇ ਆ ਕੀ ਕੁਛ ਕੁੱਤੇ ਵਾਲੇ ਕਮਰੇ ਦੇ ਵਿੱਚ, ਇਹਦਾ ਇਸ ਤਰ੍ਹਾਂ ਲਓ ਖੋਲ੍ਹ ਕੇ, ਇਹਦੇ ਵਿੱਚ ਮਾੜਾ ਮੋਟਾ ਸਮਾਨ ਥੱਲਾ ਪਿਆ, ਪੇਂਟ ਪੂੰਟ ਪਏ ਆ, ਔਰ ਸਾਡੇ ਸਪੀਕਰ ਦਾ ਡੱਬਾ, ਹੋਰ ਸਮਾਨ ਪਿਆ ਗਾ ਮਾੜਾ ਮੋਟਾ। ਅਤੇ ਇੱਥੇ ਬਸ ਇਸ ਤਰ੍ਹਾਂ ਨਾਲ ਹੁੰਦਾ ਗਾ। ਬਾਕੀ ਇਹ ਵੀ ਲੱਕੜ ਦਾ, ਇਹ ਲੱਕੜ ਦਾ ਗਾ ਸਾਰਾ, ਲੱਕੜ ਵੀ ਨਹੀਂ, ਇਹ ਹੋਰ ਤਰ੍ਹਾਂ ਦੀ ਫੋਮ ਜੀ ਆ, ਪਲਾਸਟਿਕ ਜੀ, ਅਤੇ ਉਸ ਦਾ ਬਣਿਆ ਹੋਇਆ। ਆਹ ਵੇਖ ਲਓ ਲੱਕੜ ਦੀਆਂ ਕੰਧਾਂ, ਇੱਥੇ ਨਾਜ਼ੁਕ ਸਮਾਨਾਂ ਹੀ ਆ। ਆਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਇਹ ਬਾਹਰਲੇ ਪਾਸੇ ਫੀਲ ਹੁੰਦਾ ਵੀ ਇਹ ਇੱਟਾਂ ਲੱਗੀਆਂ, ਬਟ ਐਕਚੁਲੀ ਇਹ ਬਾਹਰ ਬਾਹਰ ਹੀ ਲੱਗੀਆਂ ਹੋਈਆਂ, ਅੰਦਰੋਂ ਘਰ ਆ ਜਿਹੜਾ ਉਹ ਲੱਕੜ ਦਾ ਗਾ, ਲੱਕੜ ਦੇ ਹੀ ਘਰ ਹੁੰਦੇ ਆ ਇੱਥੇ, ਅਤੇ ਨਾਜ਼ੁਕ ਸਿਸਟਮ ਹੀ ਆ। ਜੇ ਬੰਦਾ ਬੰਦੇ ਨੂੰ ਧੱਕਾ ਮਾਰੇ ਤਾਂ ਕੰਧ ਵੇਚਦੀ ਵੀ ਨਿਕਲ ਸਕਦਾ, ਇਹ ਕਮਜ਼ੋਰ ਕੰਧ ਹੋਵੇ ਤਾਂ। ਇਹਨੂੰ ਕਹਿੰਦੇ ਡਰਾਈ ਵਾਲ, ਲੱਕੜ ਦੀ ਹੁੰਦੀ ਆ, ਤੁਹਾਨੂੰ ਖੜਕਾ ਕੇ ਦਿਖਾ ਦੇਣਾ। ਅਤੇ ਇਹ ਲੱਕੜ ਦੀ ਆ, ਅੰਦਰ ਲੱਕੜ ਲੱਗੀ ਹੋਈ, ਬਾਹਰ ਮਾੜਾ ਜਿਹਾ ਉਹ ਕੰਕਰੀਟ ਲੱਗਿਆ ਹੋਇਆ ਆਪਣੇ ਇੰਡੀਆ 'ਚ ਹੁੰਦਾ। ਅਤੇ ਪਰ ਇਹ ਸੋਲਿਡ ਸਿਸਟਮ ਨਹੀਂ ਇਹਨਾਂ। ਆਹ ਵਿੰਡੋ ਆ, ਇੱਕ ਉਹ ਵਿੰਡੋ ਆ, ਇੱਕ ਉਹ ਵਿੰਡੋ ਆ, ਆਪਾਂ ਓਪਨ ਕਰਨੀ ਨਹੀਂ ਕਿਉਂਕਿ ਆਪਾਂ ਨੂੰ ਜ਼ਰੂਰਤ ਨਹੀਂ। ਫਰਿੱਜ ਤੁਹਾਨੂੰ ਦਿਖਾਉਣੀ ਭੁੱਲ ਗਏ ਸੀ, ਵਰਲਪੂਲ ਦੀ ਫਰਿੱਜ ਆ, ਇੱਧਰਲੇ ਪਾਸਿਓਂ ਪਾਣੀ ਪੂਣੀ ਨਿਕਲਦਾ, ਆਈਸ ਨਿਕਲਦੀ ਆ। ਅਤੇ ਆਹ ਫਰਿੱਜ ਦਾ ਸਿਸਟਮ ਹੈਗਾ, ਆਂਡਿਆਂ ਦੀਆਂ ਟਰੇਆਂ ਪਈਆਂ, ਦੁੱਧ ਪਿਆ ਗਾ, ਗੰਢੇ ਕੱਟੇ ਸਬਜ਼ੀਆਂ, ਹੋਰ ਸਾਰਾ ਸਮਾਨ, ਦੁੱਧ ਦੁੱਧ ਪਿਆ ਗਾ, ਉਹ ਪੈਕਟਾਂ ਦੇ ਵਿੱਚ ਦੁੱਧ ਆਉਂਦਾ ਗਾ। 20 ਰੁਪਈਏ ਇਹ ਕੱਲ੍ਹ ਰਾਤ ਪਾਰਟੀ ਸੀ, ਆਪਾਂ ਸੋਫੀ ਬੰਦੇ ਆਪਾਂ ਨਹੀਂ ਕੁਛ ਵੀ ਖਾਂਦੇ ਪੀਂਦੇ ਗੇ, 20 ਦਾਰੂ ਪਰ ਪਈ ਆ। ਚਲੋ ਤੁਹਾਨੂੰ ਦਿਖਾ ਦੀ। ਅਤੇ ਨੀਚੇ ਦਾ ਬਸ ਇਹੀ ਸਿਸਟਮ ਆ, ਬਾਕੀ ਫਰਿੱਜ ਦੇ ਵਿੱਚ ਤਾਂ ਤੁਹਾਨੂੰ ਹੋਰ ਵਧੀਆ ਚੀਜ਼ ਦਿਖਾਉਣਾ। ਇੱਕ ਉਹ ਦੇਖੋ ਕੱਟੀਆਂ ਕਟਾਈਆਂ ਸਬਜ਼ੀਆਂ, ਇਹਨੂੰ ਕਹਿੰਦੇ ਫਰੋਜਨ, ਫਰੋਜਨ ਵੈਜੀਟੇਬਲਸ ਤਾਂ ਜੰਮੀਆਂ ਹੋਈਆਂ। ਆਹ ਪਤਾ ਨਹੀਂ ਕੀ ਸਿਸਟਮ ਆ, ਆਹ ਬਰਫ਼ ਪਈ ਆ, ਫਰੋਜਨ ਆ ਇਹ, ਜੰਮੀਆਂ ਹੋਈਆਂ ਸਬਜ਼ੀਆਂ ਨੇ, ਅਤੇ ਇਹਨਾਂ ਨੂੰ ਕੱਟਣ ਦੀ ਲੋੜ ਨਹੀਂ, ਬਸ ਇਹਨਾਂ ਨੂੰ ਗਰਮ ਪਾਣੀ ਵਿੱਚ ਦੀ ਕੱਢੋ ਅਤੇ ਬਣਾ ਲਓ। ਗਾਜਰਾਂ, ਮਟਰ ਅਤੇ ਬੀਨਸ। ਅਤੇ ਹੁਣ ਤੁਹਾਨੂੰ ਉੱਪਰ ਦਾ ਵਿਊ ਦਿਖਾਉਣਾ, ਬਹੁਤ ਟਾਈਮ ਹੋ ਗਿਆ ਨੀਚੇ, ਇੱਥੋਂ ਆਪਾਂ ਤਾਂ ਜਾਵਾਂਗੇ, ਆਪਾਂ ਤਾਂ ਜਾ ਰਹੇ ਹਾਂ। ਅਤੇ ਇਹ ਆ ਪੌੜੀਆਂ ਤੋਂ, ਮਤਲਬ ਕਿ ਦੂਜੇ ਪਾਸੇ ਦਾ ਸਿਸਟਮ, ਇਹ ਮੈਨੂੰ ਖੋਲ੍ਹਣਾ ਨਹੀਂ ਹੁੰਦਾ ਗਾ। ਇੱਥੇ ਵੀ ਮਤਲਬ ਵਿੰਡੋ ਆ, ਆਪਾਂ ਪੌੜੀਆਂ ਚੜ੍ਹ ਕੇ ਜਾ ਰਹੇ ਹਾਂ, ਕਲੀਨਿੰਗ ਘਰ ਦੀ ਹੋਈ ਵੀ ਆ ਅਤੇ ਤਾਂ ਕਰਕੇ ਅੱਜ ਵਲੌਗ ਬਣ ਰਿਹਾ ਵਧੀਆ। ਤਾਂ ਸਾਹਮਣੇ ਜਾਂਦਿਆਂ ਸਾਰ ਆ ਜਾਂਦਾ ਇੱਕ ਬਾਥਰੂਮ, ਜਿਹਦੀ ਆਪਾਂ ਲਾਈਟ ਕਰਦੇ ਹਾਂ ਆਉਣ। ਦੂਜੀ ਲਾਈਟ ਇਹ ਉੱਪਰ ਉਹ ਖਿੱਚਦਾ, ਭਾਫ਼ ਖਿੱਚਣ ਵਾਲੇ ਦੀ ਸੰਵਿਧਾਨਾ ਇੱਥੇ ਆਹ ਲੱਗਿਆ, ਇਹ ਭਾਫ਼ ਨਹੀਂ ਬਣ ਜਾਂਦੀ ਗੀ, ਤਾਂ ਉਹ ਖਿੱਚਦਾ ਇਹ। ਅਤੇ ਨੀਟ ਐਂਡ ਕਲੀਨ ਬਾਥਰੂਮ ਬਿਲਕੁਲ। ਅਤੇ ਹੁਣ ਆਪਾਂ ਚਲੋ ਉੱਥੋਂ ਚੱਲਦੇ ਹਾਂ ਬਾਹਰ। ਇਹ ਸਾਡੇ ਰਾਈਟ ਸਾਈਡ 'ਤੇ ਰੂਮ ਆ, ਇਹਦੇ ਵਿੱਚ ਰਹਿੰਦਾ ਦੋ ਜਾਣੇ, ਦੋ ਗੱਦੇ ਆ, ਦੋ ਜਾਣੇ ਰਹਿੰਦੇ। ਇੱਕ ਚਾਰਜਰ ਇੱਥੇ ਆ, ਉਹ ਪਤਾ ਨਹੀਂ ਕਾਹਦਾ, ਡਿਸ਼ ਦਾ ਹੋਊਗਾ, ਇੱਕ ਚਾਰਜਰ ਉੱਥੇ ਆ। ਅਤੇ ਆਹ ਹਰੇਕ ਰੂਮ ਦੇ ਵਿੱਚ ਕਲੋਜ਼ਟ ਆਉਂਦਾ, ਤਾਂ ਇਹਦੇ ਵਿੱਚ ਵੀ ਹੈਗਾ, ਇਹ ਕਲੋਜ਼ਟ ਆ, ਇਹਦੇ ਉੱਤੇ ਇੱਕ ਸ਼ੈਲਫ ਬਣੀ ਹੁੰਦੀ ਆ, ਬਾਕੀ ਕੱਪੜੇ ਟੰਗਣ ਨੂੰ ਪਾਈਪ ਲੱਗੀ ਹੁੰਦੀ ਆ, ਥੱਲੇ ਅਟੈਚੀ ਰੱਖ ਸਕਦੇ ਹੁੰਦੇ ਆਪਾਂ। ਇਹਨੂੰ ਕਹਿੰਦੇ ਕਲੋਜ਼ਟ, ਕਮਰੇ ਦੇ ਵਿੱਚ ਮਿਲਦਾ ਹੀ ਮਿਲਦਾ ਇਸ ਤਰ੍ਹਾਂ। ਇੱਥੇ ਇੱਕ ਹੋਰ ਗੱਲ ਆ ਵੀ ਹਰੇਕ ਰੂਮ ਦੇ ਲੌਕ ਹੈ ਨਹੀਂ, ਲੌਕ ਹੈ ਨਹੀਂ, ਸਿੱਧੇ ਹੀ ਖੋਲ੍ਹਦੇ ਆ ਇਹ, ਕਈ ਵਾਰੀ ਆਪੱਤੀਜਨਕ ਹਾਲਤ ਦੇ ਵਿੱਚ ਕੋਈ ਪਿਆ ਹੋਵੇ ਤਾਂ ਉਹਨੂੰ ਨੁਕਸਾਨ ਹੋ ਸਕਦਾ। ਹਾਂ, ਇੱਕ ਕਲੋਜ਼ਟ ਬਾਹਰ ਆ, ਇਹਦੇ ਵਿੱਚ ਸਾਡੇ ਲੈਪਟੋਪ ਅਤੇ ਚਾਰਜਰ ਰੱਖੇ ਹੋਏ ਆ, ਤਿੰਨ ਚਾਰ ਕੰਪਾਰਟਮੈਂਟ ਜੇ ਹੈਗੇ ਇਹਦੇ ਵਿੱਚ। ਅਤੇ ਇਹ ਆ ਜੀ ਆਪਣੇ ਰਾਈਟ ਸਾਈਡ ਵਾਲਾ ਰੂਮ, ਤਾਂ ਉਹ ਦੋ ਬਾਈ ਪਏ ਆ, ਇਹ ਇਸ ਰੂਮ ਦੇ ਵਿੱਚ ਇਹ ਦੋ ਜਾਣੇ ਰਹਿੰਦੇ ਹੈਗੇ। ਅਤੇ ਇਹ ਪੱਖਾ ਵੀ ਰੱਖੀ ਬੈਠਿਆ, ਠੰਡ ਵਜੇ ਮੈਂ ਮਾਈਨਸ 30-31 ਡਿਗਰੀ ਦੇ ਵਿੱਚ ਪੱਖਾ ਲਾ ਕੇ ਸੌਣ ਵਾਲੇ ਲੈਜੈਂਡ ਬੰਦੇ ਆ ਇਹ। ਅਤੇ ਇੱਧਰ ਇਹਨਾਂ ਦੇ ਵੀ ਬਸ ਆ ਕਲੋਜ਼ਟ ਆ ਜਾਂਦਾ ਰੂਮ ਦੇ ਵਿੱਚ, ਅਤੇ ਇਹਨਾਂ ਦਾ ਇੱਕ ਸਟਿੱਕਰ ਵੀ ਮਿਲਿਆ ਇਹਨਾਂ ਨੂੰ ਐਡ ਹੋਣ, ਪੈਕ ਮਿਲਿਆ ਗਾ ਸਟਿੱਕਰਾਂ ਵਾਲਾ। ਅਤੇ ਇੱਥੇ ਮੈਟਾਂ ਰੱਖੀਆਂ ਹੋਈਆਂ ਬਾਹਰ ਕਮਰੇ। ਹੁਣ ਆਪਾਂ ਦਿਖਾਵਾਂਗੇ ਉਹ ਰੂਮ ਜਿੱਥੇ ਅਸੀਂ ਰਹਿੰਦੇ ਹਾਂ, ਤਾਂ ਆਹ ਰੂਮ ਆ ਉਹ, ਖੋਲ੍ਹਦੇ ਹਾਂ, ਓਪਨ ਕਰਦੇ ਹਾਂ, ਇਹਦੀ ਕਰਦੇ ਹਾਂ ਅਨਬੋਕਸਿੰਗ। ਨਹੀਂ, ਅਨਬੋਕਸਿੰਗ ਨਹੀਂ ਹੋ ਸਕਦੀ ਇਹਦੀ, ਤਾਂ ਸੋਚਿਆ ਇੱਥੇ ਉੱਪਰ ਨੂੰ ਛੱਡੀਆਂ ਆਪਣੇ ਇੰਡੀਆ 'ਚ ਥੱਲੇ ਨੂੰ ਛੱਡੀਆਂ ਹੁੰਦੀਆਂ,
ਇੱਥੇ ਉੱਪਰ ਨੂੰ ਛੱਡੀਆਂ ਜਾਂਦੀਆਂ। ਤਾਂ ਇੱਥੇ ਐਂਟਰ ਹੁੰਦੇ ਸਾਰ ਹੀ ਇੱਕ ਕਲੋਜ਼ਟ ਦੀ ਸੋਚਾ, ਅਤੇ ਕਲੋਜ਼ਟ ਆਪਾਂ ਖੋਲ੍ਹਦੇ, ਇਹਦੇ ਵਿੱਚ ਲੱਗੀ ਹੋਈ ਲਾਈਟ, ਅਤੇ ਆਹ ਸਾਡੇ ਕੱਪੜੇ ਟੰਗੇ ਪਏ ਆ, ਥੱਲੇ ਪਏ ਅਟੈਚੀ। ਆਹ ਚੀਜ਼ਾਂ ਦੇ ਵਿੱਚ ਕਨੇਡਾ ਦੇ ਵਿੱਚ ਧੋਤੇ ਹੋਏ ਕੱਪੜੇ ਰੱਖੇ ਜਾਂਦੇ, ਅਤੇ ਆਹ ਇਹੋ ਜਿਹੇ ਬੈਗਾਂ 'ਚ ਅਸੀਂ ਅਣਧੋਤੇ ਰੱਖ ਲੈਂਦੇ ਹੁੰਦੇ ਹਾਂ। ਉਹ ਸਾਹਮਣੇ ਟੋਵਲ ਮੇਰਾ, ਉਹ ਕਿੱਟ ਮੇਰੀ ਆ, ਆਹ ਮੌਂਕਲੇਅਰ ਦੀ ਜੈਕਟ ਮੇਰੀ ਆ, ਉਹ ਸ਼ੈਲਫ ਦੇ ਉੱਤੇ ਮਾੜਾ ਮੋਟਾ ਸਮਾਨ ਪਿਆ, ਉੱਤੇ ਲਾਈਟ ਲੱਗੀ ਆ, ਅਤੇ ਇੱਥੇ ਕਾਰ ਦੇ ਨਾਲ ਨਾਲ ਘਰ ਦੇ ਵਿੱਚ ਵੀ ਸਨ ਰੂਫ ਆਉਂਦਾ। ਉਹ ਦੇਖੋ ਇਹ ਖੋਲ੍ਹ ਜਾਂਦਾ, ਤਾਂ ਉੱਪਰ ਦਾ ਸੀਨ ਦੇਖ ਸਕਦੇ ਹੁੰਦੇ ਇਹਨੂੰ ਖੋਲ੍ਹ ਕੇ ਆਪਾਂ। ਚਲੋ ਆਪਾਂ ਹੁਣ ਖੋਲ੍ਹਦੇ ਨਹੀਂ, ਅਤੇ ਇਹ ਆ ਜੀ ਸਾਡਾ ਰੂਮ ਜਿੱਥੇ ਅਸੀਂ ਰਹਿੰਦੇ ਹਾਂ। ਉੱਪਰ ਇਸ ਤਰ੍ਹਾਂ ਹੀ ਲਾਈਟ ਲੱਗੀ ਆ, ਉੱਧਰ ਵਿੰਡੋ ਆ, ਆਹਾ ਇੱਕ ਬੈੱਡ ਪਿਆ ਗਾ, ਬੈੱਡ ਨਹੀਂ ਇਹ ਗੱਦਾ, ਥੱਲੇ ਬਕਸਾ, ਇਹ ਕੁਈਨ ਸਾਈਜ਼ ਗੱਦਾ ਹੁੰਦਾ, ਇਹਦੇ ਉੱਤੇ ਦੋ ਜਣੇ ਈਜ਼ਲੀ ਪੈ ਸਕਦੇ ਆ, ਪਰ ਅਸੀਂ ਤਿੰਨ ਪੈਂਦੇ ਹਾਂ ਧੱਕੇ ਧੁੰਮੇ ਨਾਲ। ਅਤੇ ਇਹ ਆ ਜਾਂਦਾ ਚਾਰਜਿੰਗ ਪੋਰਟ, ਇੱਥੇ ਇੱਕ ਚਾਰਜਿੰਗ ਪੋਰਟ, ਇੱਥੇ ਆ ਡਿਸ਼ ਵਾਸਤੇ ਆਈ ਥਿੰਕ ਟੀ ਵੀ ਵਾਸਤੇ, ਅਤੇ ਬਾਬੇ ਦੇ ਨਾਂ ਦਾ ਵੀ ਲੱਗਿਆ ਹੋਇਆ, ਜਿਸ ਕੇ ਉੱਪਰ ਤੂੰ ਸਵਾਮੀ ਸੋ ਦੁੱਖ ਕੈਸਾ ਪਾਵੇ। ਅਤੇ ਆ ਵਿੰਡੋ ਆ, ਸਾਡੇ ਬਾਹਰ ਦਾ ਵਿਊ ਦਿਖਾ ਦਿੰਦੇ ਹਾਂ ਘਰ ਤੋਂ ਤੁਹਾਨੂੰ। ਇਹ ਆ ਜੀ ਸਾਡੇ ਘਰ ਤੋਂ ਬਾਹਰ ਦਾ ਵਿਊ, ਤੁਹਾਨੂੰ ਕਿਹਾ ਜੀ ਸਾਹਮਣੇ ਸੜਕ ਆ, ਤਾਂ ਉਹ ਹਾਈਵੇ ਜਾਂਦਾ ਗਾ, ਅਤੇ ਉਸ ਤੋਂ ਅੱਗੇ ਇੱਕ ਪਾਰਕ ਆ ਆਈ ਥਿੰਕ, ਅਤੇ ਆ ਉਹੀ ਕੁੱਤੇ ਵਾਲਾ ਘਰ, ਅਤੇ ਬਾਕੀ ਇਸ ਤਰ੍ਹਾਂ ਦਾ ਵਿਊ ਆ। ਦਿਨ ਛਿਪਣ ਜਾ ਰਿਹਾ, ਉੱਧਰ ਵੀ ਹਾਈਵੇ ਜਾਂਦਾ, ਉਹ ਦੇਖ ਸਕਦੇ ਹੋ ਤੁਸੀਂ ਗੱਡੀਆਂ ਜਾਂਦੀਆਂ, ਤੁਹਾਨੂੰ 3x ਦੇ ਵਿੱਚ ਕਰਕੇ ਦਿਖਾ ਦਿੰਦੇ ਹਾਂ। ਅਤੇ ਇਸ ਤਰ੍ਹਾਂ ਨਾਲ ਆਹ ਸਾਨੂੰ ਨਾਲ ਹੀ ਮਿਲਿਆ ਸੀਗਾ ਘਰ ਦੇ ਵਿੱਚ ਮਿਲੇ ਇਨਕਲੂਡਿਡ, ਇਹ 'ਚ ਮਾੜਾ ਮੋਟਾ ਸਮਾਨ ਰੱਖ ਸਕਦੇ ਹਾਂ, ਲੱਕੜ ਦਾ ਮਤਲਬ ਕਿ ਕੀ ਕਹਿੰਦੇ ਇਹਨੂੰ ਮੈਨੂੰ ਪਤਾ ਨਹੀਂਗਾ। ਅਤੇ ਇਹ 'ਚ ਸਾਡਾ ਮਾੜਾ ਮੋਟਾ ਸਮਾਨ ਰੱਖਿਆ ਹੋਇਆ, ਇੱਕ ਚਾਰਜਿੰਗ ਪੋਰਟ, ਇੱਧਰ ਤਾਂ ਚਾਰਜਿੰਗ ਪੋਰਟਾਂ ਦੀ ਕਮੀ ਨਹੀਂ ਹੈਗੀ ਘਰ ਦੇ ਵਿੱਚ, ਬਸ ਇਹ ਗੱਲ ਮੇਨ ਆ, ਅਤੇ ਇਹ ਗੱਲ ਬਹੁਤ ਵਧੀਆ। ਅਤੇ ਆਹ ਦੋ ਸੁੱਚਾਂ ਜਿਹੜੀਆਂ ਕਿ ਤਾਂ ਨੂੰ ਚੱਕ ਕੇ ਛੱਡੀਆਂ ਜਾਂਦੀਆਂ, ਇੱਥੇ ਉਲਟਾ ਸਿਸਟਮ ਆ, ਸੱਜੇ ਦੀ ਥਾਂ 'ਤੇ ਖੱਬੇ ਪਾਸੇ ਡਰਾਈਵ ਆ, ਅਤੇ ਸੁੱਚਾਂ ਵੀ ਥੱਲੇ ਦੀ ਥਾਂ 'ਤੇ ਤਾਂ ਨੂੰ ਛੱਡੀਆਂ ਜਾਂਦੀਆਂ। ਤਾਂ ਇਹ ਸਾਰਾ ਕੁਛ ਸਾਡੇ ਘਰ ਦਾ ਸਿਸਟਮ ਹੈਗਾ, ਅਤੇ ਸਾਡਾ ਹਜੇ ਤੁਹਾਨੂੰ ਬਾਥਰੂਮ ਦਿਖਾਉਣਾ ਭੁੱਲ ਗਏ, ਬਾਥਰੂਮ ਵੀ ਦਿਖਾਉਣਾ, ਜਿਹੜਾ ਮਾਸਟਰ ਬੈਡਰੂਮ ਦੇ ਨਾਲ ਇਨਕਲੂਡਿਡ ਆਉਂਦਾ, ਲਾਈਟ ਪਹਿਲਾਂ ਤੋਂ ਆਉਣਾ। ਅਤੇ ਆਹ ਤੁਸੀਂ ਦੇਖ ਸਕਦੇ ਹੋ ਇਹ 'ਚ 3 ਸੁੱਚਾਂ, ਇੱਕ ਸੁੱਚ ਉਹ ਸਾਹਮਣੇ ਸ਼ਾਵਰ ਆ ਉਹਦੀ ਆ, ਉਹ ਵੀ ਛੱਡ ਕੇ ਤੁਹਾਨੂੰ ਦਿਖਾ ਦਿੰਦਾ। ਆਹ ਦਾ ਉੱਤੋਂ ਹਵਾ ਭਾਪ ਖਿੱਚਣ ਵਾਲਾ, ਆਹ ਸ਼ੋਵਰ ਆ, ਇਸ ਤਰ੍ਹਾਂ ਉੱਪਰ ਲਾਈਟ ਲੱਗੀ ਆ, ਆਹ ਸ਼ੋਵਰ ਆ, ਇਹ ਇੰਡੀਆ ਵਾਂਗੂ ਨਹੀਂ, ਅਲੱਗ ਹੋ ਜਾਂਦਾ ਇੱਥੇ, ਡਿਟੈਚਬਲ ਆ ਇਹ, ਤਾਂ ਇਸ ਤਰ੍ਹਾਂ ਨਾਲ ਲੱਗ ਜਾਂਦਾ। ਬਾਕੀ ਆਹ ਗਰਮ ਪਰਲੇ ਪਾਸੇ ਨੂੰ ਘੁਮਾਓਗੇ ਤਾਂ ਠੰਡਾ ਪਾਣੀ, ਉਹਨਾਂ ਨੂੰ ਘੁਮਾਓਗੇ ਗਰਮ। ਅਤੇ ਆਹ ਹੈਗਾ ਬਾਥ ਟੱਬ, ਦੇਖ ਸਕਦੇ ਹੋ ਇਹ ਬੋਡੀ ਵਾਸ਼ ਹੈ, ਇੱਥੇ ਸਾਬਣ ਯੂਜ਼ ਹੁੰਦੀ, ਬੋਡੀ ਵਾਸ਼ ਯੂਜ਼ ਕੀਤਾ ਜਾਂਦਾ। ਅਤੇ ਉਹ ਸ਼ੈਂਪੂ ਪਿਆ, ਅਤੇ ਉਹ ਕੱਪ ਜੇ ਕੋਈ ਵੀਰ ਭਰਾ ਟੱਬ ਨੂੰ ਭਰ ਕੇ ਅਤੇ ਉੱਤੇ ਪਾਣੀ ਪਾ ਕੇ ਨਹਾਉਣ ਦਾ ਸ਼ੌਕੀਨ ਕੱਪ ਯੂਜ਼ ਕਰ ਸਕਦਾ। ਆਹ ਜਿਹੜਾ ਤੁਸੀਂ ਫੁੱਲ ਜਿਹਾ ਦੇਖ ਰਹੇ ਹੋ, ਇਹਦੇ ਉੱਤੇ ਆਹ ਬੋਡੀ ਵਾਸ਼ ਪਾ ਕੇ ਅਤੇ ਬੋਡੀ ਦੇ ਉੱਤੇ ਲਾਇਆ ਜਾਂਦਾ ਗਾ, ਅਤੇ ਇਹਦੇ ਵਾਸਤੇ ਹੁੰਦਾ। ਇੱਧਰੋਂ ਵੀ ਖਿੜਕੀ 'ਚੋਂ ਆਪਾਂ ਵਿਊ ਦੇਖ ਸਕਦੇ ਹਾਂ ਬਾਹਰ ਦਾ, ਇੱਥੋਂ ਟੱਬ 'ਚੋਂ। ਅਤੇ ਆਹ ਆਪਣਾ ਸੋਪ ਵਾਲੀ ਕੋਲ ਸੋਪ ਹੀ ਵਰਤੀ ਜਾਂਦੀ ਹੈ ਇੱਥੇ, ਇਹਨੂੰ ਐਂ ਨੱਪ ਕੇ ਸੋਪ ਪੈ ਜਾਂਦੀ ਆ। ਆਹ ਇੱਥੇ ਹੌਟ ਕੂਲ ਵਾਲਾ, ਆਹ ਠੀਕ ਆ, ਜਾਂ ਹੀ ਘੁੱਕਦਾ ਗਾ, ਬਟ ਜੇ ਇੱਧਰ ਨੂੰ ਕਰਾਂਗੇ ਤਾਂ ਇਸ ਤਰ੍ਹਾਂ ਦਾ ਗਰਮ ਪਾਣੀ ਆਊਗਾ, ਜੇ ਇੱਥੋਂ ਇੱਧਰ ਨੂੰ ਕਰਾਂਗੇ ਤਾਂ ਉਹ ਠੰਡਾ। ਇਸ ਤਰ੍ਹਾਂ ਦੀਆਂ ਟੈਪ ਆ ਇੱਥੇ ਘਰਾਂ ਦੇ ਵਿੱਚ, ਹੁਣ ਟੋਇਲਟ ਪੇਪਰ ਆ ਗਿਆ, ਇਹ ਆ ਗਾਰਬੇਜ ਬਿਨ ਆ ਇਹਦੇ ਵਿੱਚ, ਅਤੇ ਇਹਦੇ ਵਿੱਚ ਹੇਅਰ ਡਰਾਇਰ ਪਈ ਆ, ਬਰੱਸ਼ ਬਰੁਸ਼ ਪਏ ਆ, ਹੋਰ ਸਮਾਨਾ ਪਿਆ ਹੈਗਾ। ਤਾਂ ਸਮਾਨਾ ਸਾਡੇ ਕੋਲ ਸਾਰਾ ਅਵੇਲੇਬਲ ਆ, A to Z ਸਮਾਨ ਸਾਡੇ ਕੋਲ ਹੈਗਾ। ਅਤੇ ਆਹ ਆਪਣੀਆਂ ਆਈਆਂ ਮਸ਼ੀਨਾਂ ਦਾੜੀ ਦੂੜੀ ਕੱਟਣ ਵਾਸਤੇ, ਹੋਰ ਸਿਸਟਮ ਸਾਰਾ ਕੁਛ ਪਿਆ ਇੱਥੇ, ਤਾਂ ਆਪਣੇ ਕੋਲ A to Z ਅਵੇਲੇਬਲ ਆ। ਬਾਕੀ ਇਹ ਸ਼ੀਸ਼ਾ ਮਿਰਰ ਸੈਲਫੀ ਲੈਣ ਵਾਸਤੇ ਬਹੁਤ ਘੈਂਟ ਆ, ਗੁੱਡ। ਉੱਪਰ ਵੀ ਲਾਈਟਾਂ ਲੱਗੀਆਂ ਹੋਈਆਂ, 4-3 ਹੀ ਚੱਲਦੇ ਉਹਨਾਂ 'ਚੋਂ, ਆਹ ਪਤਾ ਨਹੀਂ ਕਾਹਦੇ ਵਾਸਤੇ ਲਾਇਆ ਹੋਇਆ, ਇਹ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ। ਆਵਾਜ਼ ਕਰੀ ਜਾਂਦਾ ਉਹਨੂੰ, ਬੰਦ ਕਰੀਏ, ਹਾਂ ਚੁੱਪ ਕਰ, ਹੁਣ ਸਹੀ ਆ। ਇਹ ਸਾਰਾ ਆਪਣਾ ਆ ਗਿਆ ਜੀ ਘਰ ਮੇਨ, ਜੋ ਵੀ ਹੋਮ ਟੂਰ ਆ ਆਪਣਾ ਘਰ ਦਾ। ਅਤੇ ਆਹ ਇੱਥੇ ਤਾਰ ਤਾਂ ਪਿੱਛੇ ਵੀ ਇਸ ਤਰ੍ਹਾਂ ਕੱਪੜੇ ਟੰਗੇ ਜਾਂਦੇ ਆ, ਹੈਂਗਰ ਲੱਗੇ ਹੁੰਦੇ ਆ, ਕਿਉਂਕਿ ਘਰਾਂ ਦੇ ਵਿੱਚ ਸਪੇਸ ਥੋੜ੍ਹੀ ਹੈ, ਤਾਂ ਕਰਕੇ ਹੈਂਡੰਗਾ ਲਾਉਣਾ ਪੈਂਦਾ ਗਾ। ਅਤੇ ਕਮਰਿਆਂ ਦੇ ਵਿੱਚ ਮਤਲਬ ਜਿਹੜੇ ਡੋਰ ਹੁੰਦੇ ਆ ਉਹਨਾਂ ਦੇ ਪਿੱਛੇ ਹੈਂਗਰ ਲੱਗੇ, ਤਾਂ ਉੱਥੇ ਕੱਪੜੇ ਟੰਗੇ ਜਾਂਦੇ ਆ। ਅਤੇ ਬਾਕੀ ਹੁਣ ਤੁਹਾਨੂੰ ਸਾਰੀ ਕਹਾਣੀ ਦੱਸਦੇ ਹਾਂ, ਵੀ ਮਾੜੀ ਵਿੰਡੋ ਖੋਲ੍ਹੀਏ, ਵੀ ਘਰ ਦਾ ਕੀ ਰੈਂਟ ਪੈਂਦਾ, ਕੀ ਹਿਸਾਬ ਕਿਤਾਬ ਆ, ਕੀ ਖਰਚਾ ਪੈ ਜਾਂਦਾ ਘਰ ਦਾ। ਤਾਂ ਸਾਨੂੰ ਇਹ ਘਰ ਜਿਹੜਾ ਸੀ 2500 ਰੈਂਟ 'ਤੇ ਮਿਲਿਆ ਹੋਇਆ, ਅਸੀਂ 2500 ਰੈਂਟ ਦਿੰਦੇ ਹਾਂ ਇਹਦਾ, $2500।
ਅਤੇ ਸੱਤ ਜਣੇ ਰਹਿ ਰਹੇ ਹਾਂ ਤਾਂ ਸੱਤ ਜਣਿਆਂ ਦਾ ਮੰਨ ਲਓ ਵੀ ਆ ਜਾਂਦਾ $400-$400 ਅਤੇ ਉਸ ਤੋਂ ਇਲਾਵਾ ਵਿਦ ਯੂਟੀਲਿਟੀ ਮਤਲਬ ਪਾਣੀ ਦਾ ਬਿੱਲ ਬਿਜਲੀ ਦਾ ਬਿੱਲ ਜੋ ਕੁਛ ਵੀ ਆਉਂਦਾ ਉਹ ਇਹਦੇ ਵਿੱਚ ਹੀ ਹੁੰਦਾ ਗਾ ਅਤੇ ਵਿੱਚ ਫਰਿੱਜ ਮਿਲ ਜਾਂਦੀ ਆ ਅਤੇ ਵਾਸ਼ਿੰਗ ਮਸ਼ੀਨ ਮਿਲ ਜਾਂਦੀ ਆ ਕੱਪੜੇ ਸੁਕਾਉਣ ਵਾਲੀ ਮਸ਼ੀਨ ਵੀ ਇਹਦੇ ਵਿੱਚ ਹੀ ਆ ਅਤੇ ਇਸ ਤਰ੍ਹਾਂ ਸਿਸਟਮ ਹੋ ਜਾਂਦਾ ਮੇਰੀ ਬਾਂਹ ਦੁਖਣ ਲੱਗ ਗਈ ਆਈਫੋਨ ਭਾਰਾ ਬਹੁਤ ਆ 13 Pro Max ਤਾਂ ਦੂਜਾ ਹੱਥ ਚੇਂਜ ਕਰਨਾ ਪਿਆ ਮੈਨੂੰ ਵੀਡੀਓ ਬਣਾਉਣ ਵਾਸਤੇ ਅਤੇ ਇਹ ਸਿਸਟਮ ਆ ਬਾਕੀ ਘਰ ਦੀ ਹੁੰਦੀ ਆ ਲੀਜ਼ ਉਹ 2 ਜਾਂ 3 ਜਣੇ ਨਾਂ 'ਤੇ ਹੁੰਦੀ ਆ ਮਤਲਬ ਜ਼ਿੰਮੇਵਾਰ ਹੁੰਦੇ ਆ ਵੀ ਕੋਈ ਘਰ ਦੇ ਵਿੱਚ ਕੋਈ 19-21 ਹੁੰਦੀ ਆ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਆ ਅਤੇ ਉਹਦਾ ਮੈਨੂੰ ਪਤਾ ਨਹੀਂ ਮੇਰੇ ਨਾਂ 'ਤੇ ਵੀ ਲੀਜ਼ ਹੈਗੀ ਆ ਬਟ ਮੈਂ ਉਹ ਐਗਰੀਮੈਂਟ ਜਿਹੜਾ ਪੜ੍ਹਿਆ ਨਹੀਂ ਲੀਜ਼ ਐਗਰੀਮੈਂਟ ਸਟਾਰਟਿੰਗ ਦੇ ਵਿੱਚ ਹੁੰਦਾ ਜਦੋਂ ਆਪਾਂ ਰੈਂਟ ਦਿੰਦੇ ਹਾਂ ਅਤੇ ਇੱਕ ਗੱਲ ਹੋਰ ਕਿ ਇਹਨਾਂ ਘਰਾਂ ਦੇ ਵਿੱਚ ਕੈਨੇਡਾ ਦੇ ਵਿੱਚ ਜਦੋਂ ਵੀ ਘਰ ਤੁਸੀਂ ਕਿਰਾਏ 'ਤੇ ਲੈਣਾ ਤਾਂ ਤੁਹਾਨੂੰ 2 ਮਹੀਨਿਆਂ ਦਾ ਰੈਂਟ ਪਹਿਲਾਂ ਦੇਣਾ ਪਊਗਾ ਫਸਟ ਐਂਡ ਲਾਸਟ ਫਸਟ ਦਾ ਮੀਨਿੰਗ ਵੀ ਜਦੋਂ ਤੁਸੀਂ ਜਾ ਰਹੇ ਹਾਂ ਘਰ ਦੇ ਵਿੱਚ ਅਤੇ ਲਾਸਟ ਦਾ ਮੀਨਿੰਗ ਵੀ ਜਿਵੇਂ ਆਪਾਂ ਸਪੋਜ਼ ਕਰ ਲਓ 6 ਮਹੀਨੇ ਵਾਸਤੇ ਘਰ ਲਿਆ ਤਾਂ 5ਵੇਂ ਮਹੀਨੇ ਦੀ 30 ਤਰੀਕ ਨੂੰ ਆਪਾਂ ਨੂੰ ਕਹਿਣਾ ਪਊ ਕਿ ਅਗਲਾ ਮਹੀਨਾ ਮੇਰਾ ਲਾਸਟ ਆ ਕਿ ਮੈਂ ਘਰ ਛੱਡਣ ਜਾ ਰਿਹਾ ਹੈਗਾ ਤਾਂ ਉਹ ਲਾਸਟ ਦਾ ਰੈਂਟ ਹੁੰਦਾ ਤਾਂ ਅਸੀਂ 28 x 5600 ਰੈਂਟ ਇੱਕੋ ਵਾਰੀ $5,500 ਦਿੱਤਾ ਹੋਇਆ ਹੈਗਾ ਸੱਤ ਜਣਿਆਂ ਨੇ ਤਾਂ ਇਹ ਸਾਰਾ ਸਿਸਟਮ ਸੀਗਾ ਜੀ ਇਸ ਤਰ੍ਹਾਂ ਘਰਾਂ ਦਾ ਸਿਸਟਮ ਆ ਇੱਥੇ ਬਾਕੀ ਘਰ ਬਹੁਤ ਨਾਜ਼ੁਕ ਆ ਲੱਕੜ ਦੇ ਘਰ ਆ ਅਤੇ ਉਹਨੂੰ ਠੀਕ ਆ ਸਾਫ਼ ਸਫਾਈ ਕਲੀਨਿੰਗ ਵਗੈਰਾ ਬਹੁਤ ਵਧੀਆ ਹੁੰਦੀ ਆ ਛੋਟੇ ਘਰ ਆ ਤਾਂ ਕਰਕੇ ਜਲਦੀ ਵੀ ਹੋ ਜਾਂਦੀ ਆ ਅਤੇ ਫੈਸਿਲਿਟੀ ਆਲ ਓਵਰ ਓਕੇ ਮਿਲ ਜਾਂਦੀ ਆ ਅਤੇ ਇੱਕ ਗੱਲ ਹੋਰ ਇੱਥੇ ਘਰਾਂ ਦੇ ਵਿੱਚ ਹੀਟਾਂ ਮਿਲ ਜਾਂਦੀਆਂ ਹੀਟਾਂ ਮਤਲਬ ਕਿ ਘਰ ਦੇ ਵਿੱਚ ਟੈਂਪਰੇਚਰ ਆ ਜਿਹੜਾ ਨੋਰਮਲ ਰਹੂਗਾ ਬਾਹਰ ਭਾਵੇਂ ਮਾਈਨਸ 25 ਡਿਗਰੀ 30 ਡਿਗਰੀ ਹੋਵੇ ਪਰ ਘਰ ਦੇ ਵਿੱਚ ਜਿਹੜਾ ਹੀਟਾਂ ਲੱਗੀਆਂ ਹੋਣ ਕਰਕੇ ਜਿਹੜਾ ਟੈਂਪਰੇਚਰ ਆ ਉਹ ਨੋਰਮਲ ਹੋਊ ਜਿਹਦੇ ਵਿੱਚ ਆਪਾਂ ਕੰਫਰਟੇਬਲ ਉਹਨੂੰ ਵੱਧ ਘੱਟ ਕਰ ਸਕਦੇ ਹੁੰਦੇ ਆਪਾਂ ਹੀਟਾਂ ਲੱਗੀਆਂ ਹੋਈਆਂ ਹੁੰਦੀਆਂ ਤੁਹਾਨੂੰ ਮੈਂ ਹੀਟ ਵੀ ਦਿਖਾ ਦਿੰਦਾ ਗਾ ਇਹ ਹੀਟਾਂ ਹੁੰਦੀਆਂ ਇਹ ਹੀਟਿੰਗ ਵੈਂਟਸ ਹੁੰਦੀਆਂ ਇਹਦੇ ਵਿੱਚ ਦੀ ਗਰਮ ਹਵਾ ਅੰਦਰ ਆਉਂਦੀ ਹੈਗੀ ਇਹ ਹਰੇਕ ਰੂਮ ਦੇ ਵਿੱਚ ਹੁੰਦੀ ਆ ਬਾਥਰੂਮਾਂ ਦੇ ਵਿੱਚ ਵੀ ਹੁੰਦੀਆਂ ਨੇ ਇਸ ਤਰ੍ਹਾਂ ਨਾਲ ਘਰ ਵੀ ਮਤਲਬ ਕਿ ਹੀਟਡ ਹੁੰਦੇ ਆ ਇੱਥੇ ਗੱਡੀਆਂ ਤਾਂ ਹੈਗੀਆਂ ਹੈਗੀਆਂ ਕਿਉਂਕਿ ਫਿਰ ਘਰ ਦੇ ਵਿੱਚ ਤੁਸੀਂ ਹੁਣ ਮੇਰੇ ਜੈਕਟ ਪਾਈ ਹੋਈ ਹੈ ਤਾਂ ਮੈਂ ਬਾਹਰੋਂ ਆਇਆ ਇਸ ਕਰਕੇ ਪਾਈ ਆ ਅਤੇ ਬਾਕੀ ਆਪਾਂ ਘਰ ਦੇ ਵਿੱਚ ਟੀ ਸ਼ਰਟ ਦੇ ਵਿੱਚ ਵੀ ਤੁਰੇ ਫਿਰੀਏ ਤਾਂ ਆਪਾਂ ਨੂੰ ਠੰਡ ਨਹੀਂ ਲੱਗੂਗੀ ਇਹ ਹੀਟਾਂ ਦਾ ਸਿਸਟਮ ਇਹੋ ਜਿਹਾ ਹੁੰਦਾ ਹੈਗਾ ਅਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਬਾਹਰ ਦਾ ਵਿਊ ਮੈਂ ਕਿਤੇ ਜਾਣ ਲੱਗਿਆ ਅਤੇ ਤੁਹਾਨੂੰ ਸਾਰਾ ਦਿਖਾਉਣਾ ਵੀ ਘਰ ਦਾ ਸਿਸਟਮ ਕਿਵੇਂ ਆ ਬਾਹਰ ਦਾ ਸਿਸਟਮ ਕਿਵੇਂ ਆ ਘਰ ਦਾ ਤੁਹਾਨੂੰ ਦਿਖਾ ਚੁੱਕਿਆ ਮੈਂ ਅਤੇ ਹੁਣ ਬਾਹਰ ਜਾ ਕੇ ਦਿਖਾਉਣਾ ਮੈਂ ਹਾਂਜੀ ਹੁਣ ਆਪਾਂ ਜਾ ਰਹੇ ਹਾਂ ਘਰ ਤੋਂ ਬਾਹਰ ਕਿਉਂਕਿ ਆਪਾਂ ਕਿਸੇ ਪਾਸੇ ਜਾਣਾ ਪਹਿਲਾਂ ਗੁਰਦੁਆਰੇ ਜਾਣਾ ਗੁਰੂ ਘਰ ਤੋਂ ਬਾਅਦ ਆਪਾਂ ਜਾਵਾਂਗੇ ਕਿਸੇ ਪਾਸੇ ਹੋਰ ਮਤਲਬ ਅੱਜ ਆਪਾਂ ਜਮਾਂ ਸ਼ਾਮ ਹੋਈ ਤਾਂ ਥੱਕਣ ਲੱਗੇ ਹਾਂ ਅਤੇ ਰਾਤ ਨੂੰ ਘਰ ਵੜਨਾ ਅਤੇ ਦੇਖੋ ਹੁਣ ਕੀ ਬਣਦਾ ਤੁਹਾਨੂੰ ਦਿਖਾਉਣਾ ਬਸ ਆਪਣੇ ਘਰ ਤੋਂ ਇੱਥੋਂ ਤੁਰ ਪੈਣਾ ਤੁਰਦੇ ਤੁਰਦੇ ਚਲੋ ਤੁਸੀਂ ਉਹਨੇ ਹੋਰ ਵਿਊ ਦੇਖ ਲਓ ਆਹ ਦੇਖ ਲਓ ਘਰਾਂ ਦਾ ਵਿਊ ਦੇਖ ਲਓ ਜੀਪ ਰੈਂਗਲਰ ਖੜ੍ਹੀ ਆ ਰੈਂਗਲਰ ਕਿ ਕਿਹੜੀ ਆ ਜੀਪ ਆ ਪਰ ਤਕੜੀਆਂ ਤਕੜੀਆਂ ਗੱਡੀਆਂ ਲੋਕਾਂ ਕੋਲ ਹੈਗੀਆਂ ਇੱਥੇ ਪਰ ਜਿੱਥੇ ਅਸੀਂ ਰਹਿੰਦੇ ਹਾਂ ਇੱਥੇ ਸਾਫ਼ ਸਾਫ਼ ਜਿਹਦੀਆਂ ਕਿਸੇ ਕਿਸੇ ਕੋਲ ਤਕੜੀ ਵੀ ਹੈਗੀ ਆ ਜਿਵੇਂ ਕਿ ਉਹ ਓਡੀ ਖੜ੍ਹੀ ਆ ਉਹ ਉੱਥੇ ਰੇਂਜ ਰੋਵਰ ਖੜ੍ਹੀ ਆ ਤਕੜੇ ਬੰਦੇ ਵੀ ਹੈ ਬਹੁਤ ਤਕੜੇ ਬੰਦੇ ਹੈ ਕਿ ਲਾਲ ਗੱਡੀ ਖੜ੍ਹੀ ਉਹਦੇ ਪਰਲੇ ਪਾਸੇ ਇੱਕ ਸਟੋਪ ਪਰਲੇ ਪਾਸੇ ਇੱਥੇ ਆਹ ਸਾਹਮਣੇ ਬੰਦੇ ਦੀ ਫੋਟੋ ਲੱਗੀ ਹੋਈ ਹੈ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਆ ਜਾ ਰਹੇ ਹਾਂ ਦੇਖੋ ਕਿੰਨਾ ਤਕੜਾ ਵਿਊ ਕੈਨੇਡਾ ਦਾ ਇੱਥੇ ਸੜਕ ਕ੍ਰੋਸ ਕਰਨ ਵਾਸਤੇ ਉਹ ਸਾਹਮਣੇ ਸਕਿੰਟ ਹੁੰਦੇ ਵੀ ਇੰਨੇ ਸਕਿੰਟਾਂ ਦੇ ਵਿੱਚ ਆਪਾਂ ਕਰ ਸਕਦੇ ਹਾਂ ਕ੍ਰੋਸ ਆਪਾਂ ਹੁਣ ਕਰਦੇ ਹਾਂ ਇੱਥੇ ਕਰ ਸਕਦੇ ਹੁੰਦੇ ਹਾਂ ਇੱਥੇ ਪੈਦਲ ਯਾਤਰੀਆਂ ਨੂੰ ਕਿਹਾ ਜਾਂਦਾ ਪੈਡੈਸਟ੍ਰੀਅਨਸ ਮੇਰੇ ਸਾਹਮਣੇ ਸਾਹਮਣੇ ਇੱਕ ਬੱਸ ਲੰਘ ਗਈ ਅਤੇ ਮੈਨੂੰ ਬਹੁਤ ਦੁੱਖ ਹੋਇਆ ਜਿਹਦੇ ਉੱਤੇ ਚੜ੍ਹ ਕੇ ਕਿਵੇਂ ਗੁਰੂ ਘਰ ਜਾਣਾ ਸੀ ਚਲੋ ਕੋਈ ਨਹੀਂ ਅਗਲੀ ਬੱਸ 15-20 ਮਿੰਟਾਂ ਨੂੰ ਹੀ ਆ ਜੂ ਇੱਥੇ ਬੱਸ ਸਰਵਿਸ ਬਹੁਤ ਵਧੀਆ ਜਲਦੀ ਆ ਜਾਂਦੀਆਂ ਬੱਸਾਂ ਅਤੇ ਸਕਿੰਟ ਖਤਮ ਹੋ ਚੁੱਕਿਆ ਅਤੇ ਆਪਾਂ ਵੀ ਕ੍ਰੋਸ ਕਰ ਲਈ ਆ ਸੜਕ ਆਹ ਨੱਪ ਕੇ ਆਪਾਂ ਉੱਧਰ ਜਾਣਾ ਤਾਂ ਆਹ ਨੱਪਣਾ ਹੁੰਦਾ ਉਹਦੇ ਨਾਲ ਉੱਧਰਲੇ ਪਾਸੇ ਆਪਣਾ ਸਾਈਨ ਹੋ ਜਾਂਦਾ ਵੀ ਤੁਸੀਂ ਜਾਓ
ਉਹ ਸਾਹਮਣੇ ਹੱਥ ਹੋਇਆ ਵਾ ਇਹਦਾ ਮਤਲਬ ਆਪਾਂ ਰੁਕਣਾ ਇੱਥੇ ਅਜੇ ਨਹੀਂ ਜਾਣਾ ਇਹ ਗੱਡੀਆਂ ਕ੍ਰੋਸ ਕਰਨਗੀਆਂ ਉਹ ਸਾਹਮਣੇ ਬੱਸ ਸਟੋਪ 'ਤੇ ਜਾਣਾ ਆਪਾਂ ਤਾਂ ਜਦੋਂ ਇਹ ਹੱਥ ਦੀ ਥਾਂ 'ਤੇ ਤੁਰਨ ਵਾਲਾ ਸਾਈਨ ਆ ਗਿਆ ਤਾਂ ਆਪਾਂ ਉਦੋਂ ਕ੍ਰੋਸ ਕਰ ਸਕਦੇ ਹਾਂ ਹੋ ਗਿਆ ਤਾਂ ਹੁਣ ਆਪਾਂ ਤੁਰ ਸਕਦੇ ਹਾਂ ਅਤੇ ਆਪਾਂ ਨੂੰ ਤੁਰਦਿਆਂ ਨੂੰ ਕੋਈ ਡਿਸਟਰੈਕਟ ਨਹੀਂ ਕਰ ਸਕਦਾ ਆਹ ਗੱਡੀ ਵਾਲਾ ਬੇਵਕੂਫ ਸੀਗਾ ਲੰਘ ਗਿਆ ਅੱਗੋਂ ਦੀ ਪਰ ਉੱਦਾਂ ਲੰਘ ਨਹੀਂ ਸਕਦੇ ਹੁੰਦੇ ਪੈਡੈਸਟਰੀਅਨ ਨੂੰ ਕਦੇ ਵਾਸਤੇ ਵੀ ਕੱਟਿਆ ਨਹੀਂ ਜਾ ਸਕਦਾ ਇੱਥੇ ਰੂਲ ਬਹੁਤ ਸਖਤ ਆ ਜੇ ਪੈਡੈਸਟਰੀਅਨ ਦੇ ਵਿੱਚ ਕਿਤੇ ਗੱਡੀ ਮਾਰਤੀ ਤਾਂ ਉਹਦੀ ਪੈਨਲਟੀ ਸਭ ਤੋਂ ਜ਼ਿਆਦਾ ਗੱਡੀ 'ਚ ਗੱਡੀ ਮਾਰ ਦਿਓ ਕੋਈ ਚੱਕਰ ਨਹੀਂ ਪਰ ਜੇ ਪੈਡੈਸਟਰੀਅਨ ਤੁਰੇ ਜਾਂਦੇ ਬੰਦੇ ਦੇ ਵਿੱਚ ਗੱਡੀ ਮਾਰਤੀ ਤਾਂ ਉਹਦੀ ਪੈਨਲਟੀ ਬਹੁਤ ਜ਼ਿਆਦਾ ਆ ਜੇ ਉਹ ਆਪਦੇ ਰੂਲ ਦੇ ਮੁਤਾਬਕ ਸਹੀ ਹੈ ਜਿਵੇਂ ਆਪਾਂ 12 ਸਕਿੰਟ ਪਏ ਆ ਆਪਾਂ ਸੜਕ ਕ੍ਰੋਸ ਕੀਤੀ ਹੈ ਤਾਂ ਜੇ ਇਹ ਬੇਵਕੂਫ ਟੱਚ ਕਰ ਦਿੰਦਾ ਤਾਂ ਫਿਰ ਇਹਨੂੰ ਪਤਾ ਲੱਗਣਾ ਸੀਗਾ ਕਾਹਲੀ ਦਾ ਨਤੀਜਾ ਕੀ ਹੁੰਦਾ ਹੈ ਫਿਰ ਆਪਾਂ ਨੂੰ ਬੈਠਿਆਂ ਨੂੰ ਵਧੇਗਾ 2-3 ਮਹੀਨੇ ਨਜ਼ਾਰੇ ਨਾਲ ਸਮਾਨਾ ਆਉਂਦਾ ਖਾਣ ਨੂੰ ਇਹਨੇ ਡਾਲਰ ਦੇਣੇ ਸੀ ਅਤੇ ਆਪਾਂ ਖਾਣੇ ਸੀ ਆਪਾਂ ਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਸੀ ਚਲੋ ਕੋਈ ਨਹੀਂ ਇਹ ਹੈ ਜੀ ਆਪਣਾ ਬੱਸ ਸਟੋਪ ਇੱਥੇ ਰੁਕਣਾ ਹੁੰਦਾ ਇੱਥੋਂ ਦਾ ਬੱਸ ਸਟੋਪ ਬੜੇ ਜਾਲੀ ਆ ਬੱਸ ਸਟੋਪ ਇਸ ਤਰ੍ਹਾਂ ਨਾਲ ਜਾਲੀ ਆ ਤੁਹਾਨੂੰ ਦਿਖਾਉਣਾ ਇੰਨੀ ਠੰਡ ਹੁੰਦੀ ਆ ਸਨੋਅ ਹੁੰਦੀ ਆ ਇੱਥੇ ਇੱਧਰ ਸ਼ੀਸ਼ਾ ਲੱਗਿਆ ਪਿੱਛੇ ਸ਼ੀਸ਼ਾ ਲੱਗਿਆ ਸਾਈਡ 'ਤੇ ਲੱਗਿਆ ਅਤੇ ਮੂਹਰੋਂ ਇੰਨਾ ਜ਼ਿਆਦਾ ਖਾਲੀ ਹੈਗਾ ਇੱਥੋਂ ਹਵਾ ਫੁੱਲ ਕ੍ਰੋਸ ਹੋਈ ਜਾਂਦੀ ਆ ਇੱਥੋਂ ਦੀ ਪਲੱਸ ਇਹਦੀ ਸੇਫਟੀ ਵੀ ਕਾਹਦੀ ਆ ਸ਼ੀਸ਼ੇ ਦੀ ਕੀ ਸੇਫਟੀ ਇਹਦੀ ਆ ਕਿਸੇ ਬੰਦੇ ਨੇ ਆਪਦੀ ਫੋਟੋ ਲਵਾਈ ਆ ਪਤਾ ਨਹੀਂ ਕੌਣ ਆਇਆ ਮਸ਼ਹੂਰੀ ਨਹੀਂ ਕਰਨੀ ਇਹਦੀ ਆਪਾਂ ਅਤੇ ਹੁਣ ਆਪਾਂ ਨੂੰ ਬੱਸ ਆਊਗੀ ਉੱਧਰੋਂ ਉੱਧਰੋਂ ਬੱਸ ਆਉਣੀ ਆ ਅਤੇ ਇੱਧਰ ਜਾਣਾ ਆਪਾਂ ਬੱਸ ਸਟੋਪ ਦਾ ਸਾਈਨ ਵੀ ਲੱਗਿਆ ਹੋਇਆ 15-32 ਸਟੋਪ ਅਤੇ ਆਪਾਂ ਹੁਣ ਬੱਸ ਦੀ ਕਰਾਂਗੇ ਵੇਟ ਕਿਉਂਕਿ ਆਪਾਂ ਹੋ ਗਏ ਸੀ ਲੇਟ ਗੱਲ ਇਹੀ ਆ ਹੁਣ ਗੁਰੂ ਘਰ ਜਾਵਾਂਗੇ ਅਤੇ ਅੱਜ ਸੰਡੇ ਆ ਤਾਂ ਮੈਂ ਜਾਣਾ ਹੁੰਦਾ ਇਹਦੇ 2 ਬੈਨੀਫਿਟ ਆ ਵੀ ਗੁਰੂ ਘਰ ਜਾਣਾ ਹੀ ਜਾਣਾ ਹੁੰਦਾ ਇੱਕ ਐਤਵਾਰ ਨੂੰ ਸਮਾਨ ਸੱਲਾ ਵਧੀਆ ਬਣਿਆ ਹੁੰਦਾ ਉੱਥੇ ਆਹ ਸੇਮ ਮੈਕਸ ਪਤਾ ਨਹੀਂ ਕਾਹਦਾ ਕੁਛ ਆ ਇਹ ਸਪੋਰਟਸ ਸੈਂਟਰ ਇੱਥੇ ਕੋਈ ਗੇਮਾਂ ਗੂਮਾਂ ਹੁੰਦੀਆਂ ਹੋਣਗੀਆਂ ਇਹ ਸਾਡੇ ਘਰਾਂ ਦੇ ਨੇੜੇ ਆ ਮੈਂ ਕਦੇ ਇੱਥੇ ਗਿਆ ਨਹੀਂ ਅਤੇ ਆਹ ਦੇਖ ਲਓ ਤੁਸੀਂ ਉਹਨੇ ਘਾਹ ਦੇ ਉੱਤੇ ਸਨੋਅ ਪਈ ਹੋਈ ਆ ਇੱਥੇ ਵੀ ਸਨੋਅ ਪਈ ਹੋਈ ਆ ਅਤੇ ਇੱਕ ਗੱਲ ਹੋਰ ਹੈ ਇੱਥੇ ਕੈਨੇਡਾ ਦੇ ਵਿੱਚ ਵੀ ਜਿੱਦੇ ਧੁੱਪ ਨਿਕਲੀ ਹੁੰਦੀ ਆ ਆਪਾਂ ਨੂੰ ਇਹ ਲੱਗਦਾ ਯਾਰ ਇੰਡੀਆ ਦੇ ਵਿੱਚ ਤਾਂ ਜਿੱਦੇ ਧੁੱਪ ਨਿਕਲੀ ਹੋਵੇ ਉਦੇ ਨਹੀਂ ਠੰਡ ਨਹੀਂ ਲੱਗਦੀ ਗੀ ਪਰ ਇੱਥੇ ਉਹ ਸੀਨ ਨਹੀਂ ਗਾ ਇੱਥੇ ਧੁੱਪ ਵੀ ਨਿਕਲੀ ਹੋਵੇ ਤਾਂ ਠੰਡ ਬਹੁਤ ਹੁੰਦੀ ਆ 5-6 ਡਿਗਰੀ ਮੈਂਟਸ ਦੇ ਵਿੱਚ ਟੈਂਪਰੇਚਰ ਸੀਗਾ ਅੱਜ ਨਾਲੇ ਧੁੱਪ ਵਧੀਆ ਨਿਕਲੀ ਹੋਈ ਸੀ ਅਤੇ ਜਿਹੜੀ ਹਵਾ ਚੱਲ ਰਹੀ ਸੀ ਉਹ ਚੱਲ ਰਹੀ ਸੀ ਮੈਂਟਸ 11-12 ਡਿਗਰੀ ਦੀ ਅਤੇ ਹੁਣ ਤਾਂ ਧੁੱਪ ਵੀ ਜਾ ਚੁੱਕੀ ਆ 10-12 ਡਿਗਰੀ ਟੈਂਪਰੇਚਰ ਦਾ ਨੋਰਮਲ ਆ ਮੈਂਟਸ ਦੇ ਵਿੱਚ ਜਿੱਥੇ ਕਿ ਮੈਂ ਖੜਾਂਗਾ 10 ਡਿਗਰੀ ਮੈਂਟਸ ਹੋਊਗਾ ਈਜ਼ੀਲੀ ਅਤੇ ਜਿਹੜਾ ਫੀਲਸ ਲਾਈਕ ਜਿਹਨੂੰ ਕਹਿੰਦੇ ਆ ਵੀ ਆਪਾਂ ਨੂੰ ਲੱਗਦਾ ਜਿਵੇਂ ਬਾਡੀ ਨੂੰ ਲੱਗਦਾ ਤਾਂ ਉਹ ਇਸ ਟਾਈਮ 17-18 ਡਿਗਰੀ ਦੇ 16-17 ਡਿਗਰੀ ਹੋਊਗਾ ਮੈਂਟਸ ਦੇ ਵਿੱਚ ਕਿਉਂਕਿ ਹਵਾ ਜਿਹੜੀ ਉਹ ਹੁਣ ਘੱਟ ਚੱਲ ਰਹੀ ਹੈ ਪਰ ਠੰਡੀ ਹਵਾ ਚੱਲ ਰਹੀ ਹੈ ਤੁਸੀਂ ਮੇਰੇ ਮੂੰਹ 'ਚੋਂ ਭਾਵ ਹੋਈ ਨਿਕਲਦੀ ਦੇਖ ਰਹੇ ਹੋਵੋਗੇ ਤਾਂ ਇਹ ਸਿਸਟਮ ਆ ਇੱਥੇ ਵੀ ਆਪਾਂ ਧੁੱਪ ਦੇ ਵਿੱਚ ਕੌਨਫੀਡੈਂਸ 'ਚ ਆ ਕੇ ਇਹ ਨਹੀਂ ਵੀ ਆਪਾਂ ਟੀ ਸ਼ਰਟ ਦੇ ਵਿੱਚ ਨਿਕਲ ਜਾਈਏ ਜਾਂ ਕੋਈ ਪਤਲੀ ਹੁੱਡੀ ਪਾ ਕੇ ਨਿਕਲ ਜਾਈਏ ਅਤੇ ਬਾਅਦ 'ਚੋਂ ਆਪਣਾ ਜੂਸ ਨਿਕਲੇ ਕੱਪੜੇ ਆਪਦੇ ਪ੍ਰੋਪਰ ਹੀ ਪਾ ਕੇ ਜਾਓ ਕਿਉਂਕਿ ਧੁੱਪ ਦੇ ਵਿੱਚ ਥੋੜ੍ਹਾ ਬਹੁਤ ਆ ਜਾਂਦਾ ਜੋ ਬੱਸ 'ਚ ਬੈਠੇ ਨੇ ਉਦੋਂ ਇੰਨੀ ਠੰਡ ਨਹੀਂ ਲੱਗਦੀ ਬਟ ਉੱਦਾਂ ਠੰਡੀ ਹਵਾ ਚੱਲ ਦਿੰਦੇ ਬਹੁਤ ਠੰਡ ਲੱਗਦੀ ਆ ਤਾਂ ਇਹ ਸਾਰਾ ਸਿਸਟਮ ਹੈ ਕੈਨੇਡਾ ਦਾ ਜਿਹਨੂੰ ਵੀ ਅੱਜ ਦੀ ਵੀਡੀਓ ਵਧੀਆ ਲੱਗੀ ਵਲੌਗ ਵਧੀਆ ਲੱਗਿਆ ਉਹ ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਕਮੈਂਟ ਕਰਕੇ ਦੱਸੋ ਵੀਡੀਓ ਦੇ ਵਿੱਚ ਵੀ ਕੀ ਚੀਜ਼ ਤੁਹਾਨੂੰ ਵਧੀਆ ਲੱਗੀ ਜੋ ਇੰਪਰੂਵਮੈਂਟ ਤੁਹਾਨੂੰ ਲੱਗਦੀ ਹੈ ਵੀ ਹੋ ਸਕਦੀ ਹੈ ਉਹ ਵੀ ਦੱਸ ਦਿਓ ਉਹ ਵੀ ਆਪਾਂ ਕਰਾਂਗੇ ਅਤੇ ਪਲੱਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਇਹੋ ਜਿਹੇ ਵਧੀਆ ਵਧੀਆ ਵਲੌਗ ਆਉਂਦੇ ਰਹਿਣਗੇ ਅੱਗੇ ਫਿਊਚਰ ਦੇ ਵਿੱਚ ਅਤੇ ਆਪਾਂ ਹੋਰ ਕੁਆਲਿਟੀ ਇੰਪਰੂਵ ਕਰਨ ਦੀ ਟਰਾਈ ਕਰਾਂਗੇ ਵੀ ਹੋਰ ਵਧੀਆ ਵੀਡੀਓ ਲਿਆਉਂਦੀ ਜਾਵੇ ਅਤੇ ਬਸ ਤੁਸੀਂ ਸਪੋਰਟ ਬਣਾ ਕੇ ਰੱਖਿਓ ਕਿਉਂਕਿ ਆਪਣਾ ਚੈਨਲ ਨਵਾਂ ਤਾਂ ਉਸੇ ਕਰਕੇ ਵੀ ਥੋੜ੍ਹਾ ਜਿਹਾ ਟਾਈਮ ਲੱਗੂ ਹਜੇ ਪਰ ਸਿਰਾ ਕਰਾ ਕੇ ਛੱਡਾਂਗੇ ਹੈਲੋ ਦੀ ਗੱਲ ਸੁਣ।